ਭਾਈ ਇਹ ਇਨਵਰਟਰ ਜੀ ਤੁਹਾਡਾ ਠੀਕ ਹੈ ਜੀ 2.2 ਕਿਲੋਵਾਟ ਦਾ ਓਕੇ ਹੋ ਗਿਆ। ਇਹ ਉਹੀ ਪੈਨਲ ਵਾਲੇ ਜਿਹੜਾ ਤੁਸੀਂ ਕਹਿ ਰਹੇ ਸੀ ਇਹਦੇ ਨਾਲ ਦਾ ਸੇਮ ਟੂ ਸੇਮ ਪੈਨਲ ਵਾਲੇ ਇਹ ਸਟਾਰਟ ਹੋ ਗਿਆ ਠੀਕ ਹੈ ਭਾਈ। ਇਹ ਮੋਟਰ ਤੁਹਾਡੀ ਚੱਲ ਪਈ ਹੈ ਓਕੇ ਹੋ ਗਿਆ। ਲੋਡ ਪਾ ਕੇ ਮੈਂ ਚੈੱਕ ਕਰਵਾ ਦੇਣਾ। ਹੈਲੋ ਠੀਕ ਹੈ ਜੀ। ਲੋਡ ਪੂਰਾ ਪਾ ਕੇ ਰੋਕ ਕੇ ਵੇਖ ਲਓ ਕੋਈ ਰੁਕਦੀ ਰੱਖਦੀ ਨਹੀਂ ਠੀਕ ਹੈ ਭਾਈ। ਹੁਣ ਇਹਦੀ ਸਪੀਡ ਵੀ ਵੱਧ ਤੇਜ਼ ਕਰਕੇ ਮੈਂ ਤੁਹਾਨੂੰ ਚੈੱਕ ਕਰਵਾ ਦੇਣਾ। ਫੁੱਲ ਸਪੀਡ ਵੀ ਚੈੱਕ ਕਰਵਾ ਦੇਣਾ। ਠੀਕ ਹੈ ਭਾਈ ਇਹ ਫੁੱਲ ਸਪੀਡ ਹੀ ਓਕੇ ਜੀ। ਹੈਲੋ ਇਹ ਸਟਾਪ ਹੋ ਗਿਆ।